ਤੁਹਾਡੇ ਸਾਹਮਣੇ ਬਹਿਰੀਨ ਦੇ ਵਿੱਚ ਟਰਾਈ ਹੋ ਰਹੀ ਹੈ ਟਰਾਲੇ ਦੀ ਬੈਗ ਲਾਉਣ ਦੀ। 14 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਜਿਹੜਾ ਟੈਸਟ ਹੁੰਦਾ ਵਾ, ਜਿਹੜਾ ਬੈਗ ਲਾ ਕੇ ਵੇਖਦੇ ਆ, ਡਰਾਈਵਿੰਗ ਟੈਸਟ ਜਿਹੜਾ ਹੁੰਦਾ ਉਹਦੇ ਵਿੱਚ ਟਰਾਈ ਹੋ ਰਹੀ ਆ। ਸਭ ਤੋਂ ਪਹਿਲਾਂ ਬੈਗ ਲਾਉਣੀ ਪੈਂਦੀ ਹੈ। ਅਗਰ ਆਪਾਂ ਬੈਗ ਕਲੀਅਰ ਕਰਾਂਗੇ ਉਸ ਤੋਂ ਬਾਅਦ ਸਕੂਲ ਤੋਂ ਬਾਹਰ ਲੈ ਕੇ ਜਾਂਦੇ ਆ। ਅਤੇ ਇਹ ਡਰਾਈਵਿੰਗ ਸਕੂਲ ਹੈਗਾ ਅਲ ਅਲੀ ਵਾਲਾ ਬਹਿਰੀਨ ਦਾ, ਇੱਥੇ ਟਰਾਈ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਹੌਲੀ ਹੌਲੀ ਕਟਾਈ ਕਰ ਰਿਹਾ ਮੁੰਡਾ, ਬੈਗ ਲਾਉਣ ਦੀ ਕੋਸ਼ਿਸ਼ ਕਰ ਰਿਹਾ ਗੱਡੀ ਦੀ। ਵੱਡਾ ਲਾਊਗਾ ਆਹੀ ਚੱਲ ਜਾਣਾ ਦੇ ਆਇਆ ਹੋਣਾ ਆਹ ਲਾਗੇ ਲਾਏ ਉਹ ਇਹਨੇ ਬੋਤਲ ਘੁਮਾਤਾ ਹੀ ਸਿੱਧਾ ਕਰਨਾ ਹੋਣਾ ਹੁੰਦਾ। ਬੜੇ 2 ਟੀ ਪੁਆਇੰਟ ਲੱਗੇ, ਜਿਹੜੀ ਕੁੱਪੀਆਂ ਲੱਗੀਆਂ ਉਹਨਾਂ ਵਿੱਚ ਟਰਾਲਾ ਪਾਰਕ ਕਰਨਾ ਹੁੰਦਾ ਵਾ ਬੈਕ ਕਰਕੇ। ਕੱਟ ਕੁੱਟ ਕੇ ਲੈ ਗਿਆ ਵਿੱਚ ਹੌਲੀ ਕਰਤਾ ਵੇਲਾ ਬਸ। ਹਾਂ, ਬੈਕ ਕਰਕੇ ਬੰਦੇ ਨੇ ਪਾਰ ਕਰਕੇ ਵਿੱਚ ਗੱਡੀ ਲਾ ਦਿੱਤੀ ਹੈ ਬਹੁਤ ਵਧੀਆ ਤਰੀਕੇ ਨਾਲ। ਹੁਣ ਜਿਹੜਾ ਅਗਲਾ ਬੰਦਾ ਹੋਊਗਾ ਉਹਨੂੰ ਚਾਂਸ ਮਿਲੂਗਾ। ਟਰਾਈ ਵੀਰ ਨੇ। ਹੁਣ ਇਸ ਤੋਂ ਬਾਅਦ ਨਵਾਂ ਮੁੰਡਾ ਜਿਹੜਾ ਜਿਹਦੀ ਵਾਰੀ ਆਈ ਆ, ਪਹਿਲੇ ਵਾਲੇ ਨੇ ਬਹੁਤ ਵਧੀਆ ਤਰੀਕੇ ਨਾਲ ਪਾਰਕਿੰਗ ਕੀਤੀ ਆ, ਅਤੇ ਨਵਾਂ ਮੁੰਡਾ ਜਿਹੜਾ ਇੰਡੀਆ ਦਾ ਆਪਣਾ ਪੰਜਾਬ ਦਾ ਮੁੰਡਾ ਬੈਠਾ ਵਿੱਚ, ਉਹਦੀ ਟਰਾਈ ਹੋਣ ਦੀ ਆ। ਹੁਣ ਵੇਖੋ ਇਹ ਵੀਰ ਕੀ ਕਰਦਾ। ਅਗਰ ਵਧੀਆ ਟ੍ਰੇਨਿੰਗ ਲਈ ਹੋਊਗੀ ਅਤੇ ਵਧੀਆ ਤਰੀਕੇ ਨਾਲ ਪਹਿਲੀ ਵਾਰੀ ਬੈਗ ਲਾ ਕੇ ਆਪਣਾ ਟੈਸਟ ਪਾਸ ਕਰ ਲਊਗਾ। ਉਸ ਤੋਂ ਬਾਅਦ ਫਿਰ ਸਕੂਲੋਂ ਬਾਹਰ ਜਾ ਕੇ ਜਿਹੜਾ ਟੈਸਟ ਹੋਊਗਾ ਉਹ ਹੋਣੇ ਆ। ਸਭ ਤੋਂ ਪਹਿਲਾਂ ਬੈਗ ਦਾ ਟੈਸਟ ਹੁੰਦਾ ਜਿਹੜਾ। ਬੈਗ ਲਾਉਣੀ ਸ਼ੁਰੂ ਕਰਤੀ ਹੈ ਵੀਰ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਅਜੇ ਤੱਕ ਚਲਾ ਰਿਹਾ। ਨਾਲ ਇਹਦੇ ਟ੍ਰੈਫਿਕ ਪੁਲਿਸ ਦਾ ਜਿਹੜਾ ਇੰਸਪੈਕਟਰ ਹੁੰਦੇ, ਜਿਹੜੇ ਇੰਸਟਰਕਟਰ ਵਗੈਰਾ ਜਿਹੜੇ ਹੁੰਦੇ ਉਹ ਬੈਠਾ ਹੋਇਆ ਸ਼ੀਸ਼ਿਆਂ ਦੇ ਵਿੱਚ ਚੈੱਕ ਕਰ ਰਿਹਾ ਕਿ ਕਿਸੇ ਵੀ ਸਾਈਡ ਤੋਂ ਅਗਰ ਗੱਡੀ ਲੱਗਦੀ ਹੈ ਨਾਲ ਤਾਂ ਉਹਨੂੰ ਇੱਕ ਟਰਾਈ ਹੋਰ ਦਿੱਤੀ ਜਾਊਗੀ। ਟੋਟਲ ਇੱਥੇ 3 ਟਰਾਈਆਂ ਮਿਲਦੀਆਂ। ਅਗਰ ਪਹਿਲੀ ਵਾਰੀ ਕਲੀਅਰ ਕਰ ਜਾਓ ਵੈਲ ਐਂਡ ਗੁੱਡ ਹੈ, ਨਹੀਂ ਤਾਂ ਦੂਸਰੀ ਵਾਰ ਫਿਰ ਤੀਸਰੀ ਵਾਰ। ਇੱਕ ਦਿਨ 'ਚ 3 ਵਾਰੀ ਬੈਕ ਕਰਨ ਦੀ ਟ੍ਰੇਨਿੰਗ ਤੁਹਾਨੂੰ ਟਰਾਈ ਮਿਲੂਗੀ। ਚਾਂਸ ਮਿਲਦੇ 3 ਚੋਂ ਇੱਕ ਵਾਰੀ 'ਚ ਲਾਉਣੀ ਹੁੰਦੀ ਹੈ ਟਰਾਈ ਬੈਕ ਕਰਕੇ। ਥੋੜਾ ਜ਼ਿਆਦਾ ਹੀ ਸਲੋ ਚੱਲ ਰਿਹਾ ਵੀਰ ਨਾ। ਨਾ ਲੱਗ ਨਹੀਂ, ਨਾ ਲਾ ਦੇਣੀ ਨੇ ਬਹੁਤ ਜ਼ਿਆਦਾ ਨੇ ਉਹ ਗੈਪ ਸਾਈਡ ਇੱਕ ਸਾਈਡ 'ਤੇ। ਹੁਣ ਵੱਜ ਗਈ ਲੱਗ ਜਾਣਾ ਟਾਇਰ ਨਾਲ ਲੱਗ ਜਾਣਾ। ਅੱਗੇ ਨਹੀਂ ਕਰਨਾ, ਚੱਲ ਗਿਆ ਅੱਗੇ ਨਹੀਂ ਕਰਨਾ, ਲੱਗ ਗਿਆ ਟਰਾਲਾ ਕਿਹੜੇ ਇਹ ਥੋੜੇ ਲੱਗ। ਹੁਣ ਪਤਾ ਨਹੀਂ, ਦੇਖੋ ਵਧੀਆ ਟਰਾਈ ਇਹਨੇ ਲਾਈ ਹੈ, ਬੈਕ ਕਰਕੇ ਵਧੀਆ ਤਰੀਕੇ ਨਾਲ ਲਾਇਆ ਜਾਂ ਨਹੀਂ ਲਾਇਆ ਤੇ ਹੁਣ ਪਤਾ ਲੱਗੂਗਾ। ਅਗਰ ਇਹ ਗੱਡੀ ਦੇ ਵਿੱਚੋਂ ਥੱਲੇ ਉਤਰੂਗਾ ਤੇ ਸਮਝ ਲਓ ਕਿ ਇਹ ਟਰਾਈ ਪਾਸ ਹੈ ਤੇ ਦੂਸਰਾ ਮੁੰਡਾ ਬੈਠੇਗਾ। ਅਗਰ
ਇਸ ਵੀਰ ਨੂੰ ਦੁਬਾਰਾ ਚਾਂਸ ਮਿਲਿਆ ਤੇ ਫਿਰ ਦੁਬਾਰਾ ਇਹੀ ਲਾਊਗਾ। ਫਸਟ ਚਾਂਸ ਇਹਦੇ ਕੋਲ ਕਲੀਅਰ ਨਹੀਂ ਹੋਇਆ ਸੀ, ਦੂਜੇ ਚਾਂਸ ਦੇ ਵਿੱਚ ਵਾਰੀ ਦੁਬਾਰਾ ਇਹਨੂੰ ਮਿਲੀ ਆ। ਇਸ ਵਾਰ ਬਹੁਤ ਹੀ ਵਧੀਆ ਤਰੀਕੇ ਨਾਲ ਜਾ ਰਿਹਾ ਤੇ ਬੈਕ ਵਧੀਆ ਤਰੀਕੇ ਨਾਲ ਲੱਗ ਜੂਗੀ, ਕਿਉਂਕਿ ਪਿਛਲੀ ਵਾਰ ਗਲਤੀ ਕੀਤੀ ਸੀ ਇਸ ਵੀਰ ਨੇ, ਜਲਦੀ ਥੋੜਾ ਕੱਟਤਾ ਸੀ ਨਾ ਪਹਿਲਾਂ, ਤਾਂ ਫਿਰ ਟ੍ਰੇਲਰ ਜ਼ਿਆਦਾ ਘੁੰਮ ਗਿਆ ਸੀ ਪਿੱਛੋਂ, ਤਾਂ ਉਹਨੂੰ ਫਿਰ ਅੱਗੇ ਸਿੱਧਾ ਕਰਨ ਦੀ ਕੋਸ਼ਿਸ਼ ਦੇ ਵਿੱਚ ਉਹਦਾ ਟਾਇਰ ਇੱਕ ਲੱਗ ਗਿਆ ਸੀ ਪੀਲੀ ਪੱਟੀ ਦੇ ਨਾਲ। ਇਸ ਵਾਰ ਵਧੀਆ ਤਰੀਕੇ ਨਾਲ ਲੈ ਕੇ ਜਾ ਰਿਹਾ। ਇਸ ਵਾਰ ਵੀਰ ਬਿਲਕੁਲ ਸਹੀ ਤਰੀਕੇ ਨਾਲ ਜਾ ਰਿਹਾ ਕਿ ਨਹੀਂ, ਬਟ ਰਾਈਟ ਸਾਈਡ ਤੇ ਜਿਹੜਾ ਨਾ ਉਹਦਾ ਡਰਾਈਵਰ ਸਾਈਡ ਤੇ ਜ਼ਿਆਦਾ ਉਹਨੇ ਗੈਪ ਨਹੀਂ ਛੱਡਿਆ ਹੈਗਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ 0 ਡਿਗਰੀ ਤੇ ਲੱਗੇ, ਦੋਨੋਂ ਸਾਈਡਾਂ ਤੇ ਬਰਾਬਰ ਜਿਹੜਾ ਹੋਵੇ। ਹੁਣ ਦੇਖੋ ਟਰਾਈ ਉਹਦੀ ਪਾਸ ਹੋਈ ਹੈ ਕਿ ਨਹੀਂ। ਟਰਾਈ ਇਸ ਬੰਦੇ ਦੀ ਕਲੀਅਰ ਹੋ ਗਈ ਆ, ਚਾਂਸ ਜਿਹੜਾ ਕਲੀਅਰ ਹੋ ਗਿਆ। ਹੁਣ ਸਕੂਲ ਤੋਂ ਬਾਹਰ ਜਾ ਰਿਹਾ, ਸਕੂਲ ਤੋਂ ਬਾਅਦ ਗੱਡੀ ਲੈ ਕੇ ਜਾਊਗਾ, ਉਸ ਤੋਂ ਬਾਅਦ ਬਾਹਰ ਰੋਡ ਤੇ ਟਰਾਈ ਹੋਊਗੀ।